ਗੁਲਾਬ ਜਾਮਣ ਸੰਗਨਾ ਸੰਗਨਾ ਹੁਣ ਇਹ ਘਰ ਨੂੰ ਤੂੰ ਆਪਣੇ ਘਰ ਸਮਝ ਪਸੰਦ ਆ ਤੇਰੇ ਘਰ ਬਲਾਈ ਪਸੰਦ ਆ ਜੀ ਇੱਕ ਗੱਲ ਦੱਸ ਜੀ ਮੈਂ ਤੁਹਾਨੂੰ ਪਸੰਦ ਆ ਹਾਏ ਹਾਏ ਉਹ ਤੂੰ ਤਾਂ ਸੱਚਮੁੱਚੇ 14ਵੀਂ ਦਾ ਚੰਨ ਹੈ ਗੁਲਾਬ ਦਾ ਫੁੱਲ ਐ ਲੱਗਦਾ ਜਿਵੇਂ ਸਾਡੇ ਘਰੇ ਅਰਸਾਂ ਤੋਂ ਪਰੇ ਉਤਰਿਆ ਹੀ ਹੋਵੇ ਸਾਡੇ ਘਰ ਦੀ ਹੁਣ ਤੂੰ ਮਾਲਕ ਹੈ ਆ ਭਰਿਆ ਭਰਾਇਆ ਸਾਰਾ ਸੰਦੂਕ ਹੈ ਨਾ ਜਿਹੜਾ ਜਲ ਕੌਰ ਦਾ ਇਹ ਤੇਰਾ ਆ ਜਿਹੜੇ ਤੇਰੇ ਸੱਗੀ ਫੁੱਲ ਨੇ ਨਾ ਇਹ ਵੀ ਹੁਣ ਤੇਰੇ ਆ ਕੰਮ ਧੰਦਾ ਕਰਨ ਦੀ ਲੋੜ ਨਹੀਂ ਤੇਰੇ ਵਾਸਤੇ ਮੈਂ ਨੌਕਰਾਣੀ ਰੱਖ ਦੂ ਨੌਕਰਾਣੀ ਪਾਪਾ ਆ ਜੀਏ ਕੋਈ ਆਓ ਕਿੱਥੋਂ ਆ ਗਏ ਕੋਈ ਆ ਜਾਓ ਆ ਜਾਓ ਇਹ ਜਵਾਕ ਕੀ ਦੇ ਨੇ ਉਹ ਮੇਰੇ ਪੋਤੇ ਨੇ ਇਹ ਦੋਨੇ ਪਾਪਾ ਇਹ ਸਾਡੀ ਭਾਬੀ ਲੱਗੀ ਭੈਣ ਦੇਣੇ ਦੀ ਅੰਬੋ ਲੱਗੀ ਹਾਏ ਕਿੰਨੀ ਸੋਹਣੀ ਆ ਉਹ ਭੈਣ ਦੇਣੇ ਦੀ ਜਾਓ ਜਾਓ ਪਰਾਂ ਹਟੋ ਅਸੀਂ ਤਾਂ ਨਵੀਂ ਅੰਬੋ ਨਾਲ ਪਿਆ ਕਰਾਵੇਂ ਕਿਉਂ ਓਏ ਤੁਹਾਡੇ ਪਿਓ ਦਾ ਰਾਜਾ ਸਾਲਿਓ ਜਾਓ ਜਾਓ ਪਰਾਂ ਦਫਾ ਹੋਵੋ ਕਿਵੇਂ ਕਮਰੇ ਚ ਗੰਦ ਪਾਉਂਦੇ ਨੇ ਚਲੋ ਭਾਜੋ ਸਾਲੇ ਕਿਵੇਂ ਲਿਬੜੇ ਫਿਰਦੇ ਆ ਲਿਬੜੇ ਪੈਰ ਲੈ ਕੇ ਉੱਪਰ ਜਾ ਚੜੇ ਚਲੋ ਭਾਜੋ ਜਾਣੇ ਆ ਵੱਡਾ ਬਹੂ ਵਾਲਾ ਇਹਦੇ ਨਾਲ ਸੋਹਣੀ ਤਾਂ ਮੇਰੇ ਪਾਪੇ ਦੀ ਬਹੂ ਆ ਚੰਗਾ ਚੰਗਾ ਹੈਗੀ ਤੇਰੇ ਪਾਪੇ ਦੀ ਬਹੂ ਸੋਹਣੀ ਸਾਲਿਓ ਮੇਰੀ ਬਹੂ ਨੀ ਸੋਹਣੀ ਸਾਲੇ ਕਿੱਥੋਂ ਆ ਜਾਂਦੇ ਨੇ ਉਹ ਖਬਰਦਾਰ ਹੋ ਜਾਓ ਜੇ ਇੱਥੇ ਮੁੜ ਕੇ ਮੇਰੇ ਕਮਰੇ ਚ ਵੜੇ ਹੋ ਉਹ ਤੂੰ ਕਾਹਨੂੰ ਸੰਗਣ ਲੱਗ ਗਈ ਹੁਣ ਆ ਫੜ ਖਾ ਲੈ ਖਾ ਲੈ ਖਾ ਲੈ ਗੁਲਾਬ ਜਾਮਣਾ ਖਾ ਲੈ ਜਲੇਬੀਆਂ ਖਾ ਲੈ ਜੋ ਮਰਜ਼ੀ ਖਾ ਲੈ ਬਸ ਬਸ ਕਰ ਜੀ ਮੈਨੂੰ ਉਹੀ ਨੱਕ ਤੇ ਮਰੋੜੇ ਲਵਾ ਦਿਓ ਦੇਖ ਲੈ ਮੇਰੇ ਕੱਪੜਿਆਂ 'ਚ ਕਿੰਨੇ ਬਲ ਪਏ ਨੇ ਪ੍ਰੈਸ ਵੀ ਨਹੀਂ ਕਰ ਸਕਦੀ ਆਪਦੇ ਬਥੇਰੇ ਚਮਕਾ ਚਮਕਾ ਕੇ ਪਾਏ ਨੇ ਮੈਂ ਜਵਾਕਾਂ ਨੂੰ ਸਕੂਲ ਤੋਰਿਆ ਪਹਿਲਾਂ ਤੁਹਾਡੇ ਪਰੌਂਠੇ ਲਾਹੇ ਨਾ ਜੇ ਮੇਰੀਆਂ ਧਾਰਾਂ ਪਈਆਂ ਨੇ ਮੈਂ ਮਿੱਟੀ ਤੇ ਨਹੀਂ ਬਣੀ ਹੋਈ ਕਿੱਧਰ ਕਿੱਧਰ ਹੋ ਜਾ ਨਾਲੇ ਮੈਂ ਕਿਸੇ ਕੰਜਰ ਦੀ ਨੌਕਰ ਨਹੀਂ ਰੱਖੀ ਹੋਈ ਸਮਝੀ ਦੇਖ ਕਿਵੇਂ ਬਕ ਬਕ ਕਰਦੀ ਹੈ ਲੱਗਦੀ ਬਕ ਬਕ ਦੀ ਸੜੇਹਾਨ ਨੀ ਸੜੇਹਾਨ ਤੂੰ ਮੈਂ ਇਸ ਘਰ ਦੀ ਮਾਲਕਣ ਸਾਰੀ ਜ਼ਮੀਨ ਜਾਇਦਾਦ ਦੀ ਮਾਲਕਣ ਨੀ ਜੇ ਮੈਂ ਆਪਦੀ ਆਈ ਤੇ ਆ ਗਈ ਤਾਂ ਤੇਰੀ ਟਿੰਡ ਫੋੜ ਇੱਕ ਦਿਨ ਚ ਚਕਾ ਦੂੰ ਲੈ ਕੱਲ ਦੀ ਭੂਤ ਨਹੀਂ ਸਿਵਿਆਂ ਚ ਅੱਧ ਮੇਰੇ ਨਾਲ ਮਤਲਬ ਦੀ ਗੱਲ ਕਰਿਆ ਕਰ ਜੀ ਕਹਿ ਤੇ ਜੀ ਕਹਾ ਸਮਝੀ ਨੀ ਤੈਨੂੰ ਜੀ ਕਹਾਣ ਫੜ ਗਵਾਰ ਨੂੰ ਨੀ ਮੈਂ ਮਰੱਬਿਆਂ ਦੀ ਮਾਲਕਣ ਮਾੜਾ ਜਿਹਾ ਕੰਮ ਕਰਨਾ ਪੈ ਜੂ ਤਾਂ ਪਿੱਸੂ ਪੈ ਜਾਣਗੇ ਜੈ ਵੱਡੀ ਨੂੰ ਆਪਣਾ ਆਪ ਕਰ ਲਿਆ ਕਰ ਹੁਣ ਤੂੰ ਨਵੀਂ ਨਵੇਲੀ ਨੀ ਨੀ ਮੈਂ ਤਾਂ ਡੰਡੇ ਤੇ ਰੋਟੀ ਲਊ ਡੰਡੇ ਤੇ ਉਹੀ ਡੰਡਾ ਤੇਰੇ ਹਲਕ ਚ ਦੇ ਦੂੰ ਕੀ ਹੋ ਗਿਆ ਭਾਈ ਦੇਖ ਲੈ ਜੀ ਮੇਰਾ ਸੂਟ ਵੀ ਨਹੀਂ ਪ੍ਰੈਸ ਕੀਤਾ ਜੇ ਮੈਂ ਪ੍ਰੈਸ ਕਰਨ ਨੂੰ ਕਿਹਾ ਤਾਂ ਮੈਨੂੰ 100-100 ਕਹਿਣ ਲੱਗ ਪਈ 100-100 ਤਾਂ ਤੂੰ ਸੁਣਾਉਣੀ ਐ ਕਹਿੰਦੀ ਮੈਂ ਇਸ ਘਰ ਦੀ ਮਾਲਕਣ ਐ ਮੁਰੱਬਿਆਂ ਵਾਲੀ ਉਹ ਤੇਰੀ ਮਾਂ ਠੀਕ ਐ ਆਖਦੀ ਆ ਭਾਈ ਇਹ ਹੁਣ ਇਸ ਘਰ ਦੀ ਮਾਲਕ ਐ ਸਭ ਇਸੇ ਦੀ ਮਰਜ਼ੀ ਚੱਲੂ ਖਾਵੇ ਪੀਵੇ ਐਸ਼ ਕਰੇ ਰੋਬ ਰੂਬ ਨਹੀਂ ਸਹਿੰਦੇ ਮੈਂ 100-100 ਸਿਆਪੇ ਕਰਦੀ ਆ ਸਾਰੀ ਦਿਹਾੜੀ ਚੁੱਲ੍ਹੇ ਮੂਰੇ ਨਿਕਲ ਜਾਂਦੀ ਐ ਨਾ ਮੈਂ ਕਿੱਧਰ ਕਿੱਧਰ ਹੋ ਜਾ ਆਪਦਾ ਆਪ ਵੀ ਨਹੀਂ ਸਵਾਰ ਸਕਦੀ ਇਹ ਮੇਮ ਓਏ ਅਜੇ ਇਹਦੇ ਹੱਥਾਂ ਦੀ ਮਹਿੰਦੀ ਵੀ ਨਹੀਂ ਲੱਥੀ ਸਾਰਾ ਕੰਮ ਕਰਿਆ ਕਰੂਗੀ ਤੁਸੀਂ ਨੂੰ ਸੱਸ ਰਲ ਕੇ ਸਾਰਾ ਕੰਮ ਕਰ ਲਿਆ ਕਰਿਓ ਦੇਖ ਲੈ ਜੀ ਮੇਰੇ ਸੂਟ 'ਚ ਕਿੰਨੇ ਬਲ ਪਏ ਨੇ ਚੱਲ ਕੋਈ ਗੱਲ ਨਹੀਂ ਤੇਰੇ ਸੂਟ ਨੂੰ ਤਾਂ ਮੈਂ ਪ੍ਰੈਸ ਕਰ ਦੂੰਗਾ ਵਿਗੜੇ ਹੋਏ ਲੁੱਚੇ ਜਮਾਈ ਜਮਾ ਖਾ ਲਈ ਸਾਰੀ ਢੋਲ ਤੇ ਨੰਡਰਾਂ ਨੇ ਅਸੀਂ ਬੜਾ ਕੁਝ ਬਰਦਾਸ਼ਤ ਕੀਤਾ ਕੌੜਾ ਕੁੱਟ ਪੀਤਾ ਬੜੀ ਚੁੱਪ ਬੱਟੀ ਪਰ ਹੁਣ ਅਸੀਂ ਚੁੱਪ ਨਹੀਂ ਰਹਿੰਦੇ ਨਾ ਹੁਣ ਤੂੰ ਅੱਡ ਹੋ ਰਿਹਾ ਮੈਂ ਇਸ ਘਰ ਦਾ ਮਾਲਕ ਹਾਂ ਮੈਂ ਆਪਦੀ ਮਰਜ਼ੀ ਕਰੂੰਗਾ ਤੁਹਾਡਾ ਗੁਲਾਮ ਨਹੀਂ ਹੈਗਾ ਮੈਂ ਹੁਣ ਮੈਂ ਤੁਹਾਨੂੰ ਅੱਡ ਹੋ ਕੇ ਦਿਖਾਉਂ ਨਾ ਅੱਡ ਹੋਣ ਨੂੰ ਕੀ ਤੇਰੇ ਚਵਾਰੇ ਪਏ ਹੋਏ ਨੇ ਅਸੀਂ ਤਾਂ ਸਾਰੀ ਉਮਰ ਆ ਖੁੱਡਿਆਂ 'ਚ ਹੀ ਕੱਢਤੀ ਕੋਈ ਨਾ ਹੁਣ ਤੁਸੀਂ ਕਿਸੇ ਹੋਰ ਟਾਣੀ ਤੇ ਬੈਠੋ ਜਾ ਕੇ ਅਸੀਂ ਇਸ ਖੁੱਡੇ 'ਚ ਆਪਦੇ ਨਵੇਂ ਚੂਚੇ ਵੜਨੇ ਆ ਨਾ ਅਸੀਂ ਤੇਰੇ ਚੂਚੇ ਨਹੀਂ ਕਿੱਥੇ ਜਾਵਾਂਗੇ ਅਸੀਂ ਹੈ ਉਹ ਠੂਠਾ ਬਣਾ ਲੈ ਸਾਨੂੰ ਮੰਗਣ ਲਾ ਦੇ ਮੰਗਣ ਹਾਂ ਹਾਂ ਮੇਰੇ ਸਾਲੇ ਮੰਗੋਗੇ ਤੁਸੀਂ ਤੁਹਾਡੀਆਂ ਕਰਤੂਤਾਂ ਹੀ ਮਾੜੀਆਂ ਨੇ ਉਹ ਕਰਤੂਤਾਂ ਸਾਡੀਆਂ ਨਹੀਂ ਮਾੜੀਆਂ ਕਰਤੂਤਾਂ ਮਾੜੀਆਂ ਨੇ ਤੇਰੀਆਂ ਜਿਹੜੇ ਕੰਮ ਤੂੰ ਕਰਦਾ ਨਾ ਇਹ ਭਲੇ ਮਾਨਸ ਵਾਲੇ ਕੰਮ ਨਹੀਂ ਜ਼ਬਾਨ ਲੜਾਉਣਾ ਹੁਣ ਤੂੰ ਜ਼ਬਾਨ ਲੜਾਉਣਾ ਉਹਦੇ ਪਿਓ ਨਾਲ ਮੇਰੇ ਸਾਲੇ ਤੂੰ ਘੱਟ ਹੈ ਕਾਲਜਾਂ 'ਚ ਕੀ ਕੰਜਰ ਖਾਨੇ ਕਰਦਾ ਖੋਲਾ ਤੇਰੀਆਂ ਵੀ ਕਰਤੂਤਾਂ ਉਹ ਤੂੰ ਜਾਣਦੇ ਹੋਰ ਨਾ ਧਨੇਸੜੀ ਲੈ ਲਈ ਸਾਥੋਂ ਉਹ ਤੁਹਾਨੂੰ ਘਰ 'ਚੋਂ ਮੈਂ ਇੱਕ ਕੌਲੀ ਨਹੀਂ ਦੇਣੀ ਹਰਾਮੀਓ ਚੱਕ ਕਿਹੜੀ ਚੀਜ਼ ਚੱਕਦਾ ਲੈ ਹੱਥ ਜੇ ਮਾਰ ਕੇ ਦਾਂਤ ਤੇਰਾ ਖੰਬੜਨਾ ਪਾੜਦਾ ਮੈਂ ਓਏ ਆ ਜਾਓ ਮੇਰੇ ਸਾਲਿਆ ਆ ਇਧਰ ਦੇਖਾਂ ਤੈਨੂੰ ਨਗੌਰੀਆਂ ਨੂੰ ਲੈ ਲਿਓ ਸਾਲਿਓ ਫਿਰ ਜ਼ਮੀਨ ਓਏ ਖੁੱਟ ਨਹੀਂ ਦਿੰਦਾ ਖੁੱਟ ਵੱਡੇ ਸਾਲੇ ਖੱਬੀ ਖਾਨ ਬਣੇ ਫਿਰਦੇ ਆ ਓ ਤੂੰ ਜ਼ਮੀਨ ਦਾ ਸਾਲਾ ਲੱਗਦਾ ਨਾ ਮੁੱਲ ਖਰੀਦਿਆ ਤੂੰ ਵੱਡੇ ਕੰਮ ਨੇ ਸਾਰਾ ਘਰ ਤਾਂ ਦਾਨੀ ਨੂੰ ਖਵਾਤਾ ਕਮਾਉਂਦਾ ਮੈਂ ਸੀ ਤੂੰ ਤੀਵੀਆਂ ਦੇ ਘਰੇ ਕਣਕਾਂ ਸਿੱਟ ਕੇ ਮਲਾਜੇ ਪੂਰਦਾ ਸੀ ਹੈ ਕਦੇ ਕੱਖ ਬਣਾਉਂਦਾ ਸੀ ਖੋਲੂ ਤੇਰੇ ਪਰਦੇ ਅੱਜ ਖੋਲੂ ਤੇਰੇ ਪਰਦੇ ਓਏ ਸਾਗ ਤੋੜ ਤੋੜ ਕੇ ਪ੍ਰਤਾਪੀ ਨੂੰ ਲੈ ਕੇ ਦਿੰਦਾ ਸੀ ਤੂੰ ਇੱਧਰ ਆ ਮੇਰੇ ਸਾਲਿਆ ਕੱਲੇ ਕੱਲੇ ਨੂੰ ਤੇਲ ਪਾ ਕੇ ਫੂਕ ਦੂੰ ਗੱਲਾਂ ਬਣਾਉਣਾ ਮੇਰੀਆਂ ਆਪਦੇ ਰੱਬ ਵਰਗੇ ਪਿਓ ਦੀਆਂ ਤੋਮਤਾ ਲਾਉਂਦਾ ਹੈ ਓ ਰੱਬਾ ਓਏ ਤੋਮਤਾ ਲਾਉਂਦਾ ਓਏ ਓ ਮੈਂ ਦਰਵੇਸ਼ ਓਏ ਲੁੱਚਾ
ਚਲੋ ਬਾਈ ਸਲਖਣਾ ਇਹੋ ਜੇ ਬੰਦੇ ਦੇ ਤਾਂ ਦਰਸ਼ਨ ਕਰਨ ਨੂੰ ਰੂਹ ਹੀ ਨਹੀਂ ਕਰਦੀ ਦਰਸ਼ਨ ਸਾਲਿਓ ਤੁਹਾਡੇ ਵੀ ਨਹੀਂ ਕਰਦਾ ਸਾਲੀ ਗੰਦੀ ਲਾਦ ਚੱਲ ਜੀ ਤੂੰ ਅੰਦਰ ਜਾ ਨਾ ਤੈਨੂੰ ਬੋਲਣ ਦੀ ਕੀ ਲੋੜ ਹੈ ਤੁਸੀਂ ਇਹ ਕੱਲਾ ਤਕਾ ਰੱਖਿਆ ਹੈ ਆਪਣੇ ਬਰਾਬਰ ਦੇ ਨਾਲ ਮੱਥਾ ਲਾਓ ਨਾ ਉਹਦੇ ਸ਼ਿੰਗਾਰੇ ਡੋਫਲੀ ਤੋਂ ਦੋਨੇ ਭਰਾਵਾਂ ਨੇ ਛਿੱਤਰ ਕਿਵੇਂ ਖਾਦੇ ਦੀ ਉਹਦੇ ਮੂਹਰੇ ਤਾਂ ਕੁਸਕੇ ਵੀ ਨਹੀਂ ਤੂੰ ਜਾ ਜਾ ਅੰਦਰ ਜਾ ਫਲ ਫਰੂਟ ਖਾ ਜਾ ਕੇ ਸਾਰੇ ਪਵਾੜੇ ਦੀ ਜੜ ਆਹੀ ਹੈ ਬਾਂਦਰੋ ਜੀ ਬੇ ਤੇਰੀ ਮਾਂ ਬਾਂਗਰੋ ਤੇਰੀ ਭੈਣ ਬਾਂਗਰੋ ਕੰਜਰ ਹਰਾਮੀ ਕੁੱਤੇ ਹਰਾਮ ਦੇ ਵੀ ਸਾਲੀ ਹਰਾਮਣ ਤਾਂ ਤੂੰ ਹੈ ਕੁੱਤੀ ਲੰਡਰ ਮੇਰਿਆ ਸਾਲਿਆ ਆਪਦੀ ਮਾਂ ਨੂੰ ਗਾਲਾਂ ਕੱਢਦਾ ਓਏ ਮਾਂ ਥੋੜਾ ਉਹ ਡੈਣ ਕਾ ਡੈਣ ਸਾਡੇ ਘਰ ਨੂੰ ਖਾਣ ਆਈ ਹੈ ਨੀ ਤੇਰੀ ਗੁੱਤਨੀ ਪੱਟ ਕੇ ਘੜਿਸੂ ਤੇਰੀ ਨੀ ਬੇਵਾ ਲੁੱਚੀਏ ਆ ਜਾ ਆ ਜਾ ਆ ਜਾ ਭੈਣ ਦੇ ਖਸਮਾ ਹੱਥ ਲਾ ਘੁੰਡੀ ਮਰੋੜ ਦੂ ਮੇਰੇ ਪਿਓ ਦੇ ਸਾਲੇ ਦੀ ਤੂੰ ਮੇਰੇ ਪਿਓ ਦੀ ਸਾਲੀ ਚੱਲ ਤੈਨੂੰ ਤੂੰ ਨਾ ਵਿੱਚ ਬਹੁਤਾ ਬੋਲ ਤੈਨੂੰ ਡਾਕਟਰ ਨੇ ਬੋਲਣਾ ਬੰਦ ਕੀਤਾ ਹੋਇਆ ਇਹੀ ਸੱਟ ਕੇ ਸੱਟ ਵੱਜੂ ਤੂੰ ਚੱਲ ਅੰਦਰ ਮੇਰੀ ਗੱਲ ਸੁਣ ਲੈ ਕੰਨ ਖੋੜ ਕੇ ਜਾ ਇਸ ਘਰ 'ਚ ਮੈਂ ਰਹੂੰਗੀ ਜਾ ਇਹ ਰਹਿਣਗੇ ਤੂੰ ਰਹੇਂਗੀ ਤੂੰ ਇਹ ਕੀ ਸਾਲੇ ਘਰ ਦੇ ਮਾਮੇ ਲੱਗਦੇ ਨੇ ਉਹ ਤੂੰ ਕਰਦੀ ਮਾਲਕਣ ਇਹ ਸਾਲੇ ਨੰਗ ਨੱਕ ਤੂੰ ਤੂੰ ਪੱਟਾ ਤੇਰੀ ਦਾੜੀ ਆ ਜਾ ਆ ਜਾ ਆ ਜਾ ਮੇਰੇ ਸਾਲੇ ਆ ਜਾ ਮਰ ਕੇ ਵੇ ਦੱਸੋ ਉਹ ਮੈਂ ਮਰ ਗਈ ਵੇ ਨਦੀਆਂ ਚੱਲ ਕੇ ਨਦੀਆਂ ਪਰਵਾਹ ਨਾ ਉੱਚੀ ਤੀ ਵੀ ਨਾ ਉਹ ਮਰ ਲੈ ਨਾ ਹਾਂ ਲੈ ਛੁੱਟੀ ਨਾ ਸ਼ਰਮ ਆ ਨਾ ਸ਼ਰਮ ਵੇ ਮਰਵਾ ਤਾਂ ਲੁੱਚੀ ਤੀ ਵੀ ਨਾ ਵੇ ਸ਼ਰਮ ਕਰੋ ਸ਼ਰਮ ਇਹ ਤਾਂ ਜਿਹਾ ਜਿਹਾ ਹੈ ਹੈ ਵੇ ਪਿਓ ਤੇ ਹੱਥ ਨਾ ਚੁੱਕੋ ਇਹਨੂੰ ਤਾਂ ਨਹੀਂ ਮਾੜੀ ਮੋਟੀ ਤੁਹਾਨੂੰ ਤਾਂ ਹੈ ਕੰਜਰੋ ਵੇ ਲੋਕ ਕੀ ਕਹਿਣਗੇ ਅੱਜ ਇਹਦਾ ਇੱਕ ਪਾਸਾ ਕਰਾਂਗੇ ਅਸੀਂ ਆ ਰੋ ਰੋਜ਼ ਦਾ ਕਲੇਸ਼ ਖਤਮ ਕਰਕੇ ਛੱਡਾਂਗੇ ਅਸੀਂ ਛੱਡ ਦੇ ਭਾਬੀ ਮੈਨੂੰ ਵੀ ਅੱਜ ਇਹਨੂੰ ਦੇਖ ਹੀ ਲਵਾਂ ਵੇ ਭੋਲਿਆ ਛੱਡ ਪਰੇ ਸ਼ਰਮ ਕਰ ਲੈ ਤੂੰ ਤਾਂ ਪੜਿਆ ਲਿਖਿਆ ਹੈ ਜਾਓ ਸਾਲਿਓ ਨਿਕਲੋ ਮੇਰੇ ਘਰੋਂ ਤੂੰ ਕੀ ਕਰਦਾ ਸਾਲਾ ਲੱਗਦਾ ਤੂੰ ਹਾਂ ਹਾਂ ਮੈਂ ਕਰਦਾ ਸਾਰਾ ਕੁਝ ਲੱਗਦਾ ਪੰਚਾਇਤ ਇਕੱਠੀ ਕਰੂੰ ਪੁੱਤ ਮੇਰਿਆ ਪੰਚਾਇਤ ਇਕੱਠੀ ਕਰੂੰ ਮੈਂ ਵੀ ਬੁਲਾਉਂਗੀ ਆਪਣੇ ਭਾਈਆਂ ਨੂੰ ਮੈਂ ਵੀ ਸਰਦਾਰਾਂ ਦੀ ਧੀ ਆ ਤੁਹਾਡੇ ਵਰਗਿਆਂ ਦਾ ਵੇਚ ਕੇ ਖਾ ਜਾਣ ਮੇਰੇ ਭਾਈ ਓਏ ਜਾਣਦਾ ਜਾਣਦਾ ਜਿਹ ਜੇ ਖਾਨਦਾਨੀਆਂ ਦੀ ਹੁੰਦੀ ਤਾਂ ਇੱਥੇ ਆਉਂਦੀ ਤੇਰੇ ਵਰਗਿਆਂ ਦੇ ਭਾਈ ਨਹੀਂ ਨਹੀਂ ਆਸ਼ਕ ਹੁੰਦੇ ਨੇ ਆਸ਼ਕ ਕੁੱਤੇ ਤੇਰੇ ਦੋਨੇ ਜਮਾਕ ਮਰ ਜਾਣ ਤੇਰੇ ਕੀੜੇ ਪੈਣ ਤੇਰਾ ਜੱਗ ਤੋਂ ਮੁਸਕ ਚੱਕੇ ਲਾਵੇ ਨਹੀਂ ਰੰਡੀਆ ਜਿਹੜਾ ਨਦੀਦਾ ਤੂੰ ਜੰਮੂਗੀ ਮੈਂ ਤਾਂ ਕਹਿੰਦੀ ਤੇਰਾ ਢਿੱਡ ਚ ਹੀ ਮਰ ਜਾ ਹਰਾਂਬੜ ਲੁੱਚੀ ਤੀਵੀਂ ਦਾ ਚੱਲ ਇਹ ਤਾਂ ਸਾਲੇ ਕਮੀਨੇ ਨੇ ਕੱਲ ਨੂੰ ਦੇਖੂ ਤੁਹਾਨੂੰ ਮੈਂ ਭਰੀ ਪੰਚਾਇਤ ਚ ਉਹ ਦੇਖ ਲਾਂਗੇ ਵੱਡਾ ਆਇਆ ਪੰਚਾਇਤ ਵਾਲਾ ਉਹ ਖਰਨਿਆ ਉਹ ਤੈਂ ਕਿੱਧਰ ਚੱਕ ਲਿਆ ਬਥੜਾ ਹੁਣ ਝੋਲਾ ਚੱਕ ਲਿਆ ਮੈਂ ਵੀ ਚੱਲੀ ਆ ਆਪਦੇ ਪੇਕਿਆਂ ਨੂੰ ਮੈਂ ਵੀ ਆਪਦੇ ਭਾਈਆਂ ਨੂੰ ਬੁਲਾ ਕੇ ਲਿਆਉਂ ਨਾ ਜੇ ਇਹ ਬਾਰੀ ਸਰਦਾਰਾਂ ਦੀ ਧੀ ਹੈ ਤਾਂ ਮੈਂ ਵੀ ਖਾਂਦੇ ਪੀਂਦੇ ਜੈਲਦਾਰਾਂ ਦੀ ਧੀ ਆ ਉਹ ਤੂੰ ਬਹਿ ਜਾ ਕਿਤੇ ਹੋਰ ਨਾ ਮੈਂ ਤਾਂ ਜੈਲਦਾਰੀ ਲੈ ਲਈ ਚੰਗਾ ਫਿਰ ਨਹੀਂ ਜਾਂਦੀ ਆ ਚੱਕ ਝੋਲਾ